ਪਟਿਆਲਾ ਜ਼ਿਲ੍ਹੇ ਦੀ ਨਵਪ੍ਰੀਤ ਕੌਰ ਹਵਾਈ ਸੈਨਾ ਵਿੱਚ ਸ਼ਾਮਲ ਹੋਣ ਵਾਲੀ ਪੰਜਾਬਣ ਬਣੀ ਹੈ। ਪਟਿਆਲੇ ਦੇ ਨੇੜਲੇ ਪਿੰਡ ਝਿੱਲ ਦੇ ਪ੍ਰਵਾਸੀ ਭਾਰਤੀ ਕੇਹਰ ਸਿੰਘ ਸੰਧੂ ਦੀ ਪੁੱਤਰੀ ਨਵਪ੍ਰੀਤ ਕੌਰ ਹਵਾਈ ਸੈਨਾ ਵਿੱਚ ਅਹਿਮ ਅਹੁਦੇ ਲਈ ਚੁਣੀ ਗਈ ਹੈ। ਇਸ ਮੁਟਿਆਰ ਨੇ ਜਿੱਥੇ ਪਟਿਆਲਾ ਜ਼ਿਲ੍ਹੇ ਦਾ ਨਾਂ ਉੱਚਾ ਕੀਤਾ ਹੈ, ਉੱਥੇ ਉਸ ਨੇ ਦਰਸਾ ਦਿੱਤਾ ਹੈ ਕਿ ਹੁਣ ਕੁੜੀਆਂ ਮੁੰਡਿਆਂ ਤੋਂ ਕਿਸੇ ਵੀ ਖੇਤਰ ਵਿੱਚ ਪਿੱਛੇ ਨਹੀਂ, ਭਾਵੇਂ ਗੱਲ ਸਰਹੱਦਾਂ ਦੀ ਰਾਖੀ ਦੀ ਹੀ ਕਿਉਂ ਨਾ ਹੋਵੇ। ਨਵਪ੍ਰੀਤ ਕੌਰ ਦਾ ਕਹਿਣਾ ਹੈ ਕਿ ਉਸ ਦੀ ਚੋਣ ਹਵਾਈ ਸੈਨਾ ਦੇ ਅਹਿਮ ਵਿਭਾਗ ਵਿੱਚ ਹੋਈ ਹੈ। ਇਸ ਵਿਭਾਗ ਲਈ ਭਾਰਤ ਵਿੱਚੋਂ 3 ਕੁੜੀਆਂ ਦੀ ਚੋਣ ਹੋਈ, ਜਦਕਿ ਪੰਜਾਬ ਵਿੱਚੋਂ ਸਿਰਫ ਉਸੇ ਦੀ ਚੋਣ ਹੋਈ ਹੈ। ਨਵਪ੍ਰੀਤ ਕੌਰ ਦੀ ਇਸ ਚੋਣ ਉੱਤੇ ਜਿੱਥੇ ਉਸ ਦੇ ਮਾਪੇ, ਸਕੇ ਸੰਬੰਧੀ ਅਤੇ ਆਂਢ ਗੁਆਂਢ ਦੇ ਲੋਕ ਬੇਹੱਦ ਖੁਸ਼ ਨੇ, ਉੱਥੇ ਨਵਪ੍ਰੀਤ ਕੌਰ ਦੇ ਮਾਪਿਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹਨਾਂ ਦੀ ਧੀ ਨੇ ਜਿਸ ਕਦਰ ਉਹਨਾਂ ਦਾ ਨਾਂ ਉੱਚਾ ਕੀਤਾ ਹੈ ਸਮੁੱਚੇ ਪੰਜਾਬ, ਸਮੁੱਚੇ ਭਾਰਤ ਦਾ, ਸਾਨੂੰ ਇਸ ਗੱਲ ਦੇ ਉੱਤੇ ਮਣਾ ਮੂਹੀ ਮਾਣ ਹੈ। ਅਜੀਤ ਦੇ ਪੱਤਰਕਾਰ ਵੱਲੋਂ ਨਵਪ੍ਰੀਤ ਕੌਰ ਦੀ ਇਸ ਮਾਣਮੱਤੀ ਪ੍ਰਾਪਤੀ ਦੇ ਉੱਤੇ ਇੱਕ ਵਿਸ਼ੇਸ਼ ਮੁਲਾਕਾਤ ਕੀਤੀ ਗਈ ਹੈ, ਜਿਹੜੀ ਤੁਹਾਡੀ ਨਜ਼ਰ ਹੈ। ਇੱਕ ਸਮਾਂ ਸੀਗਾ ਜਦੋਂ ਔਰਤ ਦੀ ਸੋਚ ਨੂੰ ਸਿਰਫ ਘਰ ਦੀ ਸੰਭਾਲ ਤੱਕ ਹੀ ਸੀਮਤ ਕੀਤਾ ਜਾਂਦਾ ਸੀ। ਜਿਉਂ ਜਿਉਂ ਸਮਾਂ ਬਦਲਿਆ, ਸੋਚ ਬਦਲੀ, ਔਰਤ ਨੇ ਵੀ ਆਪਣੀ ਸੋਚ ਦਾ ਰੰਗ, ਆਪਣੀ ਕਾਮਯਾਬੀ ਦਾ ਰੰਗ ਦਿਖਾਉਂਦਿਆਂ ਦੇਸ਼ ਦੀ ਸੰਭਾਲ ਤੱਕ ਦਾ ਜ਼ਿੰਮਾ ਉਠਾਇਆ ਅਤੇ ਉਸਨੇ ਨਵੀਆਂ ਬੁਲੰਦੀਆਂ ਜਿਹੜੀਆਂ ਛੂਹੀਆਂ ਨੇ। ਇਸੇ ਹੀ ਇੱਕ ਲੜੀ ਦੇ ਵਿੱਚ ਇੱਕ ਨਵਾਂ ਨਾਂ ਜੁੜਿਆ ਹੈ, ਨਵਪ੍ਰੀਤ ਕੌਰ ਸੰਧੂ ਦਾ, ਜਿਹਨੇ ਬਹੁਤ ਹੀ ਡਿਫੈਂਸ ਦੇ ਵਿੱਚ, ਏਅਰਫੋਰਸ ਦੇ ਵਿੱਚ ਆਪਣੀ ਚੋਣ ਕਰਵਾ ਕੇ, ਖਾਸ ਕਰਕੇ ਪੂਰੇ ਇੰਡੀਆ 'ਚੋਂ ਸਿਰਫ 3 ਲੜਕੀਆਂ ਜਿਹੜੀਆਂ ਨੇ ਉਹ ਚੁਣੀਆਂ ਗਈਆਂ ਨੇ ਇਸ ਬੈਚ 'ਚੋਂ, ਜਿਹਦੇ ਵਿੱਚ ਪੰਜਾਬ 'ਚੋਂ ਸਿਰਫ ਇਕੱਲੀ ਨਵਪ੍ਰੀਤ ਕੌਰ ਹੈ ਜਿਸਨੇ ਪੂਰੇ ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਅੱਜ ਸਾਡੇ ਨਾਲ ਨਵਪ੍ਰੀਤ ਕੌਰ ਸੰਧੂ ਨੇ, ਆਓ ਇਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਦਾ ਕੀ ਪਿਛੋਕੜ ਹੈ ਅਤੇ ਉਸ ਉਹਨਾਂ ਨੇ ਕਿਹੜੀ ਸਟੱਡੀ ਕੀਤੀ ਅਤੇ ਕਿਵੇਂ ਇੱਧਰ ਨੂੰ ਉਹ ਜਿਹੜੀ ਉਹਨਾਂ ਦੀ ਰੁਚੀ ਬਣੀ। ਮੇਰਾ ਜਨਮ ਪਿੰਡ ਝਿੱਲ ਪਟਿਆਲਾ ਜ਼ਿਲ੍ਹਾ ਦੇ ਪਿੰਡ ਵਿੱਚ ਹੀ ਹੋਇਆ। ਮੇਰੇ ਫਾਦਰ ਐਗਰੀਕਲਚਰਸ ਨੇ ਜੀ, ਫਾਰਮਰ ਨੇ, ਬਹੁਤ ਹੀ ਨੋਰਮਲ ਫੈਮਲੀ ਨੂੰ ਬਿਲੋਂਗ ਕਰਦੇ ਹਾਂ। ਰਿਫਿਊਜੀ ਸੀਗੇ, ਪਾਕਿਸਤਾਨ ਤੋਂ ਆਏ ਸੀਗੇ। ਹੌਲੀ ਹੌਲੀ ਫਾਦਰ ਸਾਹਿਬ ਉਹਨਾਂ ਨੇ ਸਾਰੀ ਸੈਟਲਮੈਂਟ ਕੀਤੀ ਇੱਥੇ। ਅਤੇ ਸਾਨੂੰ ਐਜ਼ ਵਿਮੈਨ, ਘਰ ਦੀਆਂ ਕੁੜੀਆਂ ਹੋਣ ਦੇ ਨਾਤੇ ਵੀ ਸਾਨੂੰ ਇੰਨੀ ਫਰੀਡਮ ਦਿੱਤੀ ਕਿ ਅਸੀਂ ਪੜ੍ਹ ਲਿਖ ਸਕੀਏ, ਨਾ ਕਿ ਸਿਰਫ ਵਧੀਆ ਸਕੂਲਾਂ 'ਚ ਪੰਜਾਬ ਦੇ, ਪਰ ਦੇਸ਼ ਦੀ ਅਤੇ ਵਿਦੇਸ਼ ਦੇ ਕਾਲਜਾਂ ਵਿੱਚ ਸਾਨੂੰ ਭੇਜਿਆ ਤਾਂ ਕਿ ਅਸੀਂ ਇੱਥੇ ਤੱਕ ਪਹੁੰਚ ਸਕੀਏ। ਮੇਰੇ ਫਾਦਰ ਸਾਹਿਬ ਵੀ ਕੈਨੇਡਾ ਰਹਿ ਕੇ ਆਏ ਫੋਰ 9 ਈਅਰਸ। ਪੂਰਾ ਇਹਨਾਂ ਨੇ ਸਾਨੂੰ ਪੂਰਾ ਸਪੋਰਟ ਕੀਤਾ, ਫਾਈਨੈਂਸ਼ਲੀ ਵੀ, ਇਮੋਸ਼ਨਲੀ ਵੀ, ਅਤੇ ਹਰ ਪੱਖੋਂ ਸਾਨੂੰ ਸਪੋਰਟ ਕੀਤਾ ਕਿ ਅਸੀਂ ਇਸ ਲੈਵਲ ਤੱਕ ਪਹੁੰਚ ਸਕੀਏ ਐਜ਼ ਡਾਟਰਸ। ਮੇਰੇ ਵੱਡੇ ਸਿਸਟਰ, ਸ਼ੀ ਇਜ਼ ਅ ਡਾਕਟਰ, ਉਹ ਵੀ ਬਹੁਤ ਸਰਕਾਰੀ ਡਾਕਟਰ ਨੇ ਜੀ ਆਸਟ੍ਰੇਲੀਆ ਦੇ ਵਿੱਚ, ਅਤੇ ਮੈਂ ਇਸ ਪੱਧਰ 'ਤੇ ਪਹੁੰਚੀ ਹਾਂ ਜਸਟ ਬਿਕੋਜ਼ ਮੇਰੇ ਪੇਰੈਂਟਸ ਨੇ ਇੰਨਾ ਮੈਨੂੰ ਸਪੋਰਟ ਕੀਤਾ। ਨਵਪ੍ਰੀਤ, ਤੁਸੀਂ ਇਸ ਤੋਂ ਪਹਿਲਾਂ PGI ਦੇ ਵਿੱਚ ਐਜ਼ ਏ ਡਾਕਟਰ ਕੰਮ ਕਰ ਰਹੇ ਸੀਗੇ, ਅਤੇ ਉਹਦੇ ਵਿੱਚ ਤੁਹਾਡਾ ਇੱਧਰ ਜਾਣ ਦਾ ਕਿਵੇਂ ਸੀਗਾ ਜਿਹੜਾ ਵਸੀਲਾ ਬਣਿਆ, ਅਤੇ ਫਿਰ ਤੁਸੀਂ ਇਹਨੂੰ ਸਾਰੇ ਨੂੰ ਸ਼ਿਫਟ ਕੀਤਾ ਜਿਹੜਾ ਤੁਸੀਂ ਏਅਰਫੋਰਸ ਦੇ ਵਿੱਚ ਚਲੇ ਗਏ, ਇਹਦੇ ਵਿੱਚ ਆਪਸੀ ਤਾਲਮੇਲ ਜਾਂ ਇਹਦੇ ਵਿੱਚ ਕੀ ਰਾਜ ਹੈ? ਐਕਚੁਲੀ ਮੈਂ ਰੀਸਰਚ ਸਕਾਲਰ ਸੀਗੀ PGI ਦੇ ਵਿੱਚ। ਆਈ ਵਾਜ਼ ਡੂਇੰਗ, ਮੈਂ ਡਾਕਟਰੇਟ ਕਰ ਰਹੀ ਸੀਗੀ PGI ਦੇ ਵਿੱਚੋਂ ਫੋਰੈਂਸਿਕ ਸਾਇੰਸ ਐਂਡ ਕ੍ਰਿਮੀਨੋਲੋਜੀ ਦੇ ਵਿੱਚ। ਮੈਂ ਉਸ ਦੀ ਡਾਕਟਰੇਟ ਕਰ ਰਹੀ ਸੀਗੀ। ਉਹ ਵੀ ਇੱਕ ਤਰ੍ਹਾਂ ਦਾ ਹੋਮਲੈਂਡ ਸਿਕਿਉਰਿਟੀ ਦਾ ਹੀ ਪਾਰਟ ਹੈ। ਜਿਹੜਾ ਮੇਰਾ ਫੀਲਡ ਸੀਗਾ ਫੋਰੈਂਸਿਕ ਸਾਇੰਸ, ਉਹ ਕ੍ਰਿਮੀਨਲਸ ਨਾਲ ਜਾਂ ਫਿਰ ਜੇਲ੍ਹ ਸਿਸਟਮ ਨਾਲ ਜਾਂ ਕ੍ਰਿਮੀਨਲ ਜਸਟਿਸ ਸਿਸਟਮ ਨਾਲ ਹੀ ਲਿੰਕਡ ਸੀਗਾ, ਪਰ ਡਿਫੈਂਸ ਦਾ ਸੁਪਨਾ ਮੇਰਾ ਬਚਪਨ ਤੋਂ ਸੀਗਾ। ਮੇਰੇ ਬਹੁਤ ਸਾਰੇ ਫਰੈਂਡਸ ਨੇ ਜਿਨ੍ਹਾਂ ਦਾ ਆਰਮੀ ਬੈਕਗਰਾਉਂਡ ਹੈ, ਏਅਰਫੋਰਸ ਬੈਕਗਰਾਉਂਡ ਹੈ, ਅਤੇ ਮੈਂ ਉਹਨਾਂ ਦੀ ਅਤੇ ਸਾਡੀ ਲਾਈਫ ਦੇ ਵਿੱਚ ਕਾਫੀ ਡਿਫਰੈਂਸ ਦੇਖਦੀ ਸੀਗੀ। ਉਹਨਾਂ ਨੂੰ ਬਹੁਤ ਸਾਰਾ ਐਕਸਪੋਜ਼ਰ ਸੀਗਾ, ਸਾਨੂੰ ਐਜ਼ ਸਿਵਿਲੀਅਨਸ ਦੇ ਬੱਚਿਆਂ ਨੂੰ ਥੋੜ੍ਹਾ ਘੱਟ ਐਕਸਪੋਜ਼ਰ ਸੀਗਾ। ਅਸੀਂ ਕਦੀ ਪੰਜਾਬ ਤੋਂ ਬਾਹਰ ਜਾ ਕੇ ਨਹੀਂ ਸੀ ਦੇਖਿਆ ਉਸ ਏਜ ਦੇ ਵਿੱਚ, ਪਰ ਉਹਨਾਂ ਨੇ ਕਾਫੀ ਕੁਛ ਪ੍ਰਾਪਤੀ ਕੀਤੀ ਹੋਈ ਸੀ ਉਹਨਾਂ ਏਜਸ ਦੇ ਵਿੱਚ, ਤਾਂ ਉਸ ਚੀਜ਼ ਤੋਂ ਮੈਨੂੰ ਲੱਗਿਆ ਕਿ ਕਿਉਂ ਨਹੀਂ ਕਰਨਾ ਚਾਹੀਦਾ ਇਹ। ਅਤੇ ਡਿਫੈਂਸ ਇੱਕ ਇਹੋ ਜਿਹੀ ਫੀਲਡ ਹੈ ਜਿਹੜੀ ਪਿਓਰਲੀ ਮੈਰਿਟ ਬੇਸਡ ਹੈ, ਅਤੇ ਪਿਓਰਲੀ ਕੋਈ ਬਾਇਸ ਨਹੀਂ ਹੈਗਾ। ਅਤੇ ਮੈਂ ਇਹੋ ਜਿਹੀ ਇੰਸਟੀਟਿਊਸ਼ਨ 'ਚ ਹੀ ਜਾਣਾ ਚਾਹੁੰਦੀ ਸੀ ਜਿੱਥੇ ਕਾਬਲੀਅਤ ਨੂੰ ਮਾਇਨਾ ਦਿੱਤਾ ਜਾਂਦਾ, ਨਾ ਕਿ ਕਿਸੇ ਹੋਰ ਵੀ ਚੀਜ਼ ਨੂੰ। ਨਵਨੀਤ, ਜਿਵੇਂ ਤੁਸੀਂ ਕਾਬਲੀਅਤ ਦੀ ਗੱਲ ਕੀਤੀ ਹੈ, ਪਰ ਕਿਤੇ ਨਾ ਕਿਤੇ ਇੱਕ ਦੇਖਿਆ ਜਾਂਦਾ ਕਿ ਮਤਲਬ ਔਰਤ ਨੂੰ ਜਾਂ ਕਮਜ਼ੋਰ ਦੇ ਤੌਰ 'ਤੇ ਜਾਂ ਮਤਲਬ ਡਰ ਨੂੰ ਜਿਹੜਾ ਉਹ ਸਾਹਮਣੇ ਰੱਖਿਆ ਜਾਂਦਾ ਹੈ, ਅਤੇ ਤੁਹਾਡੇ ਵਾਲਾ ਜਿਹੜਾ ਤੁਸੀਂ ਸਬਜੈਕਟ ਜਾਂ ਜਿਹੜਾ ਤੁਸੀਂ ਫੀਲਡ ਚੁਣਿਆ, ਇੱਕ ਐਸਾ ਫੀਲਡ ਹੈ ਕਿ ਬਹੁਤ ਮਤਲਬ ਇਹਨੂੰ ਨੋਰਮਲ ਨਹੀਂ ਕਹਿ ਸਕਦੇ, ਇਹਦੇ 'ਚ ਇੱਕ ਬਹੁਤ ਖਤਰੇ ਵਾਲਾ ਵੀ ਆਪਾਂ ਇਹਨੂੰ ਸਮਝ ਸਕਦੇ ਹਾਂ, ਤੁਹਾਡੀ ਉੱਚੀ ਉਡਾਰੀ, ਲੰਮੀ ਉਡਾਰੀ ਹੋਣੀ ਹੈ, ਉਹਨੂੰ ਤੁਸੀਂ ਕਿਵੇਂ ਸੋਚਦੇ ਹੋ? ਨਹੀਂ, ਮੈਨੂੰ ਬਿਲਕੁਲ ਨਹੀਂ ਲੱਗਦਾ ਕਿ ਔਰਤਾਂ ਕਿਸੇ ਵੀ ਪੱਖੋਂ ਘੱਟ ਨੇ ਜੀ। ਜੇ ਸਟੈਟਿਸਟਿਕਸ ਦੇਖੀਏ ਤਾਂ ਹਾਫ ਆਫ ਦ ਪਾਪੂਲੇਸ਼ਨ ਆਫ ਦ ਵਰਲਡ, 50% ਆਫ ਪਾਪੂਲੇਸ਼ਨ ਔਰਤਾਂ ਨੇ। ਜੇ ਅਸੀਂ ਪਾਪੂਲੇਸ਼ਨ ਵਾਈਜ਼ ਤੁਹਾਡੇ ਐਜ਼ ਅ ਪਾਪੂਲੇਸ਼ਨ ਵਾਈਜ਼ ਵਿਮੈਨ ਇੰਨੀ ਸਟਰੋਂਗ ਹੈ ਮਰਦ ਦੇ, ਤਾਂ ਅਸੀਂ ਕਿਸੇ ਵੀ ਪਾਸੋਂ ਪਿੱਛੇ ਨਹੀਂ ਹੈਗੇ, ਨਾ ਫਿਜ਼ੀਕਲੀ ਨਾ ਮੈਂਟਲੀ। ਮੈਨੂੰ ਲੱਗਦਾ ਅੱਜ ਹੁਣ ਤਾਂ ਪਰਮਨੈਂਟ ਕਮਿਸ਼ਨ ਵੀ ਇੰਡੀਅਨ ਏਅਰਫੋਰਸ ਨੇ ਡਿਕਲੇਅਰ ਕਰਤਾ ਹੈ ਕਿ ਵਿਮੈਨ ਵਿਲ ਆਲਸੋ ਬੀ ਫਾਈਟਰ ਪਾਇਲਟਸ, ਨਾਟ ਜਸਟ ਪਾਇਲਟਸ, ਫਾਈਟਰ ਪਾਇਲਟਸ ਵੀ ਹੋਣਗੀਆਂ, ਲੜਾਈਆਂ ਵੀ ਲੜਨਗੀਆਂ ਜਾ ਕੇ।
ਉੱਚੇ ਪੱਧਰਾਂ 'ਤੇ ਵੀ ਇਹ ਗੱਲ ਮੰਨੀ ਜਾ ਰਹੀ ਹੈ ਕਿ ਔਰਤਾਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ। ਇਹ ਇਹ ਥੋੜ੍ਹਾ ਸਮਾਂ ਲੱਗਿਆ, ਬਹੁਤ ਸਮਾਂ ਲੱਗ ਗਿਆ ਇੰਡੀਆ ਨੂੰ ਸਪੈਸ਼ਲੀ ਇਹ ਜਾਣਨ ਵਾਸਤੇ ਕਿ ਨਹੀਂ ਸਾਰੇ ਅਸੀਂ ਮਰਦ ਅਤੇ ਔਰਤਾਂ ਸੇਮ ਨੇ। ਪਰ ਬਹੁਤ ਵਧੀਆ ਸਮਾਂ ਜੀ ਔਰਤਾਂ ਵਾਸਤੇ ਇਸ ਟਾਈਮ 'ਤੇ, ਇੱਕ ਇੰਸਪੀਰੇਸ਼ਨ ਹੈ ਕਿ ਹਾਂਜੀ ਹੁਣ ਟਾਈਮ ਹੈ ਕਿ ਅਸੀਂ ਸਟੈਪ ਅਪ ਕਰੀਏ, ਕਿਉਂਕਿ ਹਰ ਇੱਕ ਗਲੋਬਲ ਲੈਵਲ 'ਤੇ ਵੀ, ਨੈਸ਼ਨਲ ਲੈਵਲ 'ਤੇ ਵੀ, ਇੰਟਰਨੈਸ਼ਨਲ ਲੈਵਲ 'ਤੇ ਵੀ ਔਰਤਾਂ ਨੂੰ ਬਹੁਤ ਉਤਸ਼ਾਹਨਾ ਦਿੱਤੀ ਜਾ ਰਹੀ ਹੈ। ਇਹਨੂੰ ਤਕਨੀਕੀ ਪੱਖ ਨੂੰ ਕਿਵੇਂ ਆਪਾਂ ਦੇਖਦੇ ਹਾਂ, ਤੁਹਾਡੀ ਜਿਹੜੀ ਡਿਊਟੀ ਹੈ ਏਅਰਫੋਰਸ ਦੇ ਵਿੱਚ ਤਕਨੀਕੀ ਪੱਖ ਤੋਂ ਕੀ ਹੋਵੇਗੀ? ਮੇਰਾ ਫਲਾਇੰਗ ਦੇ ਵਿੱਚ ਵੀ ਕੁਆਲੀਫਾਈ ਕੀਤਾ ਮੈਂ ਅਤੇ ਗਰਾਊਂਡ ਡਿਊਟੀਜ਼ ਦੇ ਵਿੱਚ ਵੀ, ਪਰ ਮੈਂ ਆਪਟ ਕਰ ਰਹੀ ਹਾਂ ਗਰਾਊਂਡ ਡਿਊਟੀਜ਼। ਗਰਾਊਂਡ ਡਿਊਟੀਜ਼ ਦੇ ਵਿੱਚ ਕੀ ਹੈ ਜੀ, ਮੈਂ ਆਈ ਐਮ ਗੋਇੰਗ ਟੂ ਬੀ ਏਅਰ ਟ੍ਰੈਫਿਕ ਕੰਟਰੋਲਰ। ਸੋ ਅਸੀਂ ਬੇਸਿਕਲੀ ਜਿਹੜੇ ਫਾਈਟਰ ਪਾਇਲਟਸ ਨੇ ਉਹਨਾਂ ਨੂੰ ਸਿਗਨਲਸ ਦਿੰਦੇ ਹਾਂ ਡਿਊਰਿੰਗ ਵਾਰ ਔਰ ਪੀਸ, ਇਹ ਦੋਨਾਂ ਟਾਈਮਾਂ ਦੇ ਵਿੱਚ, ਜਦੋਂ ਕਿ ਉਹਨਾਂ ਦੀ ਕੋਈ ਐਕਸਰਸਾਈਜ਼ ਹੁੰਦੀ ਹੈ, ਵਿਦਆਊਟ ਆਰ ਕਮਾਂਡ ਉਹ ਫਲਾਈ ਨਹੀਂ ਕਰ ਸਕਦੇ, ਅਸੀਂ ਉਹਨਾਂ ਨੂੰ ਸਾਰਾ ਕੁਛ ਸਿਗਨਲ ਜਦੋਂ ਦੇਵਾਂਗੇ ਤਾਂ ਉਹ ਫਲਾਈ ਕਰਨਗੇ। ਦੈਟ ਇਜ਼ ਬੇਸਿਕਲੀ ਵਾਟ ਇਜ਼ ਮਾਈ ਡਿਊਟੀ ਇਨ ਦੀ ਇੰਡੀਅਨ ਏਅਰਫੋਰਸ। ਜਿਹੜਾ ਇਹ ਸੁਪਨਾ ਸੀ ਜਾਂ ਸ਼ੌਂਕ ਸੀ ਉਹ ਤੁਸੀਂ ਹੁਣ ਬਾਖੂਬੀ ਇਹਨੂੰ ਇਹਦੇ ਮੰਜ਼ਿਲ ਵੱਲ ਨੂੰ ਵੱਧ ਗਏ ਹੋ, ਇਹਦੇ 'ਚ ਪੈਰ ਧਰ ਲਿਆ। ਇਸ ਤੋਂ ਇਲਾਵਾ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਸ਼ੌਂਕ ਨੇ? ਮੈਨੂੰ ਸਭ ਤੋਂ ਜ਼ਿਆਦਾ ਮਜ਼ਾ ਆਉਂਦਾ ਹੈ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਦਾ। ਮੈਂ ਚਾਹੁੰਦੀ ਹਾਂ ਕਿ ਮੇਰੇ ਮੰਮੀ, ਮੇਰੇ ਪਾਪਾ, ਮੇਰੇ ਬ੍ਰਦਰ, ਮੇਰੇ ਸਿਸਟਰ, ਮੇਰੀ ਪੂਰੀ ਫੈਮਿਲੀ, ਜਿੰਨੇ ਵੀ ਮੇਰੇ ਰਿਲੇਟਿਵਸ ਨੇ, ਉਹ ਪੂਰਾ ਇੰਡੀਆ ਦੇਖਣ ਅਤੇ ਮੇਰੇ ਨਾਲ ਦੇਖਣ। ਅਤੇ ਇਹ ਸੁਪਨਾ ਸਿਰਫ ਡਿਫੈਂਸ ਦੀ ਹੀ ਜੋਬ ਹੈ ਜਿਹੜੀ ਉਹ ਪੂਰਾ ਕਰ ਸਕਦੀ ਸੀ। ਮੈਂ ਚਾਹੁੰਦੀ ਹਾਂ ਕਿ ਉਹ ਹਰ ਇੱਕ ਉਹ ਚੀਜ਼ ਦੇਖਣ ਜਿਹੜੀ ਕਿ ਨੋਰਮਲੀ ਆਪਾਂ ਨਹੀਂ ਦੇਖ ਸਕਦੇ ਕਿਸੇ ਹੋਰ ਜੋਬ ਦੇ ਵਿੱਚ। ਜਦੋਂ ਉਹਨਾਂ ਦੇ ਫੇਸ 'ਤੇ ਉਹ ਖੁਸ਼ੀ ਮੈਂ ਦੇਖੂੰਗੀ ਜਿਹੜੀ ਮੇਰੇ ਵੱਲੋਂ ਦਿੱਤੀ ਗਈ ਹੈ, ਤਾਂ ਉਸ ਤੋਂ ਜ਼ਿਆਦਾ ਮੇਰੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ। ਜ਼ਿੰਦਗੀ ਦਾ ਇੱਕ ਬਹੁਤ ਵੱਡਾ ਪੜਾਅ ਜਿਹੜਾ ਤੁਸੀਂ ਉਹਦੇ ਵਿੱਚ ਪਹੁੰਚ ਚੁੱਕੇ ਹੋ, ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦਾ ਸੁਪਨਾ ਹੈ ਜਿਹੜਾ ਜ਼ਿੰਦਗੀ ਦੇ ਵਿੱਚ, ਜਾਂ ਖਾਸ ਕਰਕੇ ਜਿੱਦਾਂ ਔਰਤ ਦੀ ਦਸ਼ਾ ਬਹੁਤ ਪਹਿਲਾਂ ਨਾਲੋਂ ਸੁਧਰੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਕਿ ਕੁਛ ਹੋਰ ਕਰਨ ਦੀ ਲੋੜ ਹੈ, ਇਸ ਤਰ੍ਹਾਂ ਦਾ ਜਿਹੜਾ ਤਾਲਮੇਲ ਆ ਉਹ ਕਿਸ ਤਰ੍ਹਾਂ ਦਾ ਤੁਹਾਡੇ ਜ਼ਿੰਦਗੀ ਦੇ ਵਿੱਚ, ਤੁਹਾਡੀ ਸੋਚ ਦੇ ਵਿੱਚ ਹੈਗਾ? ਮੇਰੀ ਜਿਹੜੀ ਸ਼ਾਰਟ ਸਰਵਿਸ ਕਮਿਸ਼ਨ ਹੈ 14 ਈਅਰਸ ਦੀ ਹੈ, ਅਤੇ ਉਸ ਤੋਂ ਬਾਅਦ ਵੀ ਹੈਵ ਟੂ ਰਿਟਾਇਰ ਆਫਟਰ 14 ਈਅਰਸ। ਅਤੇ ਮੇਰੀ ਲਾਈਫ ਦਾ ਪਲਾਨ ਇਹੀ ਹੈ ਕਿ ਮੈਂ ਜਿੰਨੇ ਵੀ ਕੁੜੀਆਂ ਨੂੰ ਗਾਈਡ ਕਰ ਸਕਦੀ ਹਾਂ, ਸਪੈਸ਼ਲੀ ਰੂਰਲ ਏਰੀਆਜ਼ ਤੋਂ, ਕਿਉਂਕਿ ਮੈਂ ਵਿਲੇਜ ਤੋਂ ਬਿਲੋਂਗ ਕਰਦੀ ਹਾਂ, ਮੈਨੂੰ ਕੋਈ ਵੀ ਗਾਈਡ ਕਰਨ ਵਾਲਾ ਨਹੀਂ ਸੀਗਾ। ਮੈਂ ਜਿੰਨੀਆਂ ਵੀ ਕੁੜੀਆਂ ਨੇ, ਕਿਸੇ ਨੂੰ ਵੀ, ਜੇ ਕਿਸੇ ਨੂੰ ਮੇਰੀ ਕਦੀ ਵੀ ਹੈਲਪ ਦੀ ਲੋੜ ਹੈ, ਮੈਂ ਉਹਨਾਂ ਨੂੰ ਗਾਈਡ ਕਰਨਾ ਚਾਹੁੰਦੀ ਹਾਂ, ਕਿਉਂਕਿ ਬਹੁਤ ਟਾਈਮ, ਮਤਲਬ ਪਤਾ ਨਹੀਂ ਲੱਗਦਾ ਕਿ ਇਸ ਫੀਲਡ 'ਚ ਜਾਣਾ ਕਿਵੇਂ, ਇਸ ਫੀਲਡ ਨੂੰ ਪਰਸਿਊ ਕਿਵੇਂ ਕਰਨਾ, ਸਪੈਸ਼ਲੀ ਕੁੜੀਆਂ ਲਈ, ਕਿਉਂਕਿ ਮੁੰਡਿਆਂ ਨੂੰ ਇਹਨਾਂ ਦੀ ਇੰਟਰਵਿਊਜ਼ ਜਿਹੜੀਆਂ ਡਿਫੈਂਸ ਦੀਆਂ ਉਹ ਨੇੜੇ ਨਹੀਂ ਹੁੰਦੀਆਂ, ਕਈ ਬੈਂਗਲੌਰ ਹੁੰਦੀ ਹੈ ਜਾਂ ਪੂਨੇ ਹੁੰਦੀ ਹੈ ਜਾਂ ਵਾਰਾਣਸੀ ਹੁੰਦੀ ਹੈ, ਤਾਂ ਪੇਰੈਂਟਸ ਬਹੁਤ ਪੁਸ਼ ਕਰਦੇ ਨੇ ਕਿ ਨਹੀਂ ਹੁਣ ਅਸੀਂ ਤੁਹਾਨੂੰ ਇੰਨੀ ਦੂਰ ਇਕੱਲਿਆਂ ਨੂੰ ਨਹੀਂ ਭੇਜ ਸਕਦੇ। ਮੈਂ ਚਾਹੁੰਦੀ ਹਾਂ ਕਿ ਮੈਂ ਇੰਨੀ ਕੰਮ ਆ ਸਕਾਂ ਵਿਮੈਨ ਦੇ, ਔਰਤਾਂ ਦੇ, ਕਿ ਮੈਂ ਆਪਣੀ ਇਸ ਉਪਲਬਧੀ ਤੋਂ ਕਨਵਿੰਸ ਕਰ ਸਕਾਂ ਫੈਮਲੀਆਂ ਨੂੰ ਕਿ ਨਹੀਂ, ਜੇ ਤੁਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਈਜ਼ੀ ਦਿਓਗੇ ਤਾਂ ਉਹ ਕਿਤੇ ਵੀ ਪਹੁੰਚ ਸਕਦੀਆਂ ਨੇ। ਅਤੇ ਦੈਟ ਇਜ਼ ਮਾਈ ਗੋਲ ਆਫ ਲਾਈਫ ਕਿ ਮੈਂ ਵਿਮੈਨ ਇੰਪਾਵਰਮੈਂਟ ਨੂੰ ਹੋਰ ਅੱਗੇ ਲੈ ਕੇ ਜਾਵਾਂ। ਇਹ ਸੀਗੇ ਸਾਡੇ ਨਾਲ ਨਾਪ੍ਰੀਤ, ਜਿਨ੍ਹਾਂ ਨੇ ਉੱਚੀਆਂ ਬੁਲੰਦੀਆਂ ਛੂਹੀਆਂ ਨੇ ਅਤੇ ਇਹਨਾਂ ਦੇ ਹੌਂਸਲੇ ਅੱਗੇ ਵੀ ਬੁਲੰਦ ਨੇ, ਅਤੇ ਉਮੀਦ ਕਰਦੇ ਹਾਂ ਕਿ ਜੋ ਇਹਨਾਂ ਨੇ ਸੋਚਿਆ ਸੀ, ਜਿਹੜੀ ਇਹਨਾਂ ਸਮਝ ਬਣਾਈ ਹੈ, ਉਹ ਅੱਗੇ ਤੁਰੇ ਅਤੇ ਅਸੀਂ ਦੁਬਾਰਾ ਫਿਰ ਕਿਸੇ ਨਵੇਂ ਮੁਕਾਮ 'ਤੇ ਨਵਨੀਤ ਨੂੰ ਇਸੇ ਤਰ੍ਹਾਂ ਹੀ ਅਸੀਂ ਮਿਲੀਏ।